ਤੂੰ ਅਦਾਇਗੀ ਦੇ ਤੌਰ 'ਤੇ ਨਾ ਲਈਏ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁੱਖ ਸੇਵਾਦਾਰ ਡਾਕਟਰ SPS ਓਬਰਾਏ ਸਾਹਿਬ, ਉਹ ਵੀ ਹਾਜ਼ਰ ਹੋ ਗਏ ਨੇ, ਸੋ ਮੈਂ ਉਹਨਾਂ ਦਾ ਵੀ ਆਪ ਸਭ ਵੱਲੋਂ ਵੀ ਡਾਕਟਰ ਓਬਰਾਏ ਸਾਹਿਬ ਦਾ ਮੈਂ ਧੰਨਵਾਦ ਵੀ ਕਰਾਂਗੀ ਕਿ ਇਹਨਾਂ ਸ਼ਤਾਬਦੀਆਂ ਨੂੰ, ਗੁਰੂ ਨਾਨਕ ਪਾਤਸ਼ਾਹ ਦੀ ਫਿਲੋਸਫੀ ਨੂੰ ਜੇਕਰ ਮੈਂ ਸਮਝਦੀ ਹਾਂ, ਕੋਈ ਨੇੜੇ ਹੋ ਕੇ ਜਿਨ੍ਹਾਂ ਨੇ ਸਮਝਿਆ ਆ, ਜਿਹੜੇ ਉਹਨਾਂ ਪ੍ਰੋਗਰਾਮਾਂ ਨੂੰ ਅਮਲੀ ਰੂਪ ਦੇਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਬਿਨਾਂ ਸ਼ੱਕ ਡਾਕਟਰ ਓਬਰਾਏ ਅਤੇ ਉਹਨਾਂ ਦਾ ਜੋ ਚੈਰੀਟੇਬਲ ਟਰੱਸਟ ਹੈ ਸਰਬੱਤ ਦਾ ਭਲਾ, ਉਹ ਬਿਲਕੁਲ ਇਨ ਬਿਨ ਗੁਰੂ ਨਾਨਕ ਪਾਤਸ਼ਾਹ ਦੀਆਂ ਦੇ ਦੱਸੇ ਹੋਏ ਕਦਮਾਂ 'ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਲੁਕਾਈ ਦਾ ਭਲਾ ਕਰ ਰਹੇ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ ਕਿਉਂਕਿ ਉਹਨਾਂ ਤੋਂ ਬਹੁਤ ਸਾਰੀਆਂ ਜਿਹੜੀਆਂ, ਪਰ ਅੱਜ ਆਪਾਂ ਨੇ ਇਹ ਦੇਖਣਾ ਕਿ ਇਹਨਾਂ ਅਸੂਲਾਂ 'ਤੇ ਅਸੀਂ ਕਿੰਨਾ ਕੁ ਚੱਲਦੇ ਹਾਂ। ਕਿਰਤ ਦਾ ਜਿਹੜਾ ਕੰਸੈਪਟ ਹੈ ਉਹ ਸਾਡੀ ਸੋਸਾਇਟੀ 'ਚੋਂ ਖਤਮ ਹੋ ਚੁੱਕਿਆ ਹੈ। ਸਰਬੱਤ ਭਲਾ ਟਰੱਸਟ ਜਿਹੜੇ ਸਾਡੇ ਚੇਅਰਮੈਨ ਸਾਹਿਬ ਡਾਕਟਰ SP ਸਿੰਘ ਬਰਾਏ, ਜਿਹੜੇ ਇੱਕ ਨਿਰਲੇਪ ਐਂਡ ਬਿਨਾਂ ਕਿਸੇ, ਮੈਂ ਇਹ ਕਹਿ ਸਕਦਾ ਵੀ ਕਿਸੇ ਮਤਲਬ ਦੇ, ਇੱਕ ਸਮਾਜ ਦੀ ਵੱਡੇ ਲੈਵਲ 'ਤੇ ਸੇਵਾ ਕਰ ਰਹੇ ਹੈ। ਅੱਜ ਸਾਡੇ ਨਾਲ, ਮੈਂ ਕਿਉਂਕਿ ਅਸੀਂ ਲੇਟ ਹੋ ਚੁੱਕੇ ਹਾਂ, ਪ੍ਰੋਗਰਾਮ ਥੋੜ੍ਹਾ ਜਲਦੀ ਸ਼ੁਰੂ ਕਰਾਂਗਾ। ਸਾਡੇ ਵਿਚਕਾਰ ਅੱਜ ਮੈਂ ਜਿਹਾ ਆਖਦਾ ਅਜੀਤ ਦੇ ਸਤਨਾਮ ਸਿੰਘ ਮਾਣਕ ਸਾਹਿਬ, ਸਰਬਜਿੰਦਰਜੀਤ ਸਿੰਘ ਜੀ ਪੰਜਾਬੀ ਯੂਨੀਵਰਸਿਟੀ ਦੇ ਧਰਮ ਅਧਿਐਨ ਦੇ ਮੁਖੀ, ਉਹਨਾਂ ਦੇ ਨਾਲ ਬੈਠੇ ਸਾਡੇ ਪ੍ਰਧਾਨ ਮੋਹਾਲੀ ਇਕਾਈ ਦੇ ਸਰਦਾਰ ਤੀਰਥ ਸਿੰਘ ਜੀ ਗੁਲਾਟੀ ਸਾਹਿਬ, ਮਰਾੜ ਸਾਹਿਬ ਜਨਰਲ ਸਕੱਤਰ ਸਾਡੇ ਮੋਹਾਲੀ ਇਕਾਈ ਦੇ ਜਨਰਲ ਸਕੱਤਰ ਹੈ, ਅਤੇ ਹੋਰ ਸਾਰੇ ਸਾਡੇ ਮੋਹਾਲੀ ਦੇ ਜਿਹੜੇ ਸਮੂਹ ਵਰਕਰ ਨੇ ਉਹ ਸਾਰੇ ਇੱਥੇ ਆਏ ਹੈ। ਅਤੇ ਸਭ ਤੋਂ ਜ਼ਿਆਦਾ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਆਪਣੇ ਸਟੂਡੈਂਟਸ ਨੂੰ, ਤੁਸੀਂ ਵੱਖ ਵੱਖ ਅਦਾਰਿਆਂ ਤੋਂ ਆਏ ਹੋ, ਓਬਰਾਏ ਸਾਹਿਬ ਦੋਨ ਇੰਟਰਨੈਸ਼ਨਲ ਸਕੂਲ ਤੋਂ ਇੱਥੇ ਬੱਚੇ ਬੈਠੇ ਆ, ਖਾਲਸਾ ਕਾਲਜ ਤੋਂ ਬੱਚੇ ਬੈਠੇ ਆ, ਚੰਗੋਰੀ ਦੇ ਕਾਲਜ ਤੋਂ ਬੱਚੇ ਬੈਠੇ ਆ, ਅਤੇ ਰਤਨ ਕਾਲਜ ਜਿਹਨੇ ਕਿ ਸਾਰਾ ਇਹ ਸਾਨੂੰ ਇੱਕ ਆਡੀਟੋਰੀਅਮ ਦਿੱਤਾ, ਸਾਰਾ ਮੈਨੇਜ ਉੱਥੇ ਕੀਤਾ ਹੈਗਾ, ਅਸੀਂ ਉਹਨਾਂ ਦਾ ਖਾਸ ਤੌਰ 'ਤੇ ਧੰਨਵਾਦ ਕਰਦੇ ਹਾਂ। ਉਹਨਾਂ ਦੇ ਬੱਚੇ ਬੈਠੇ ਆ, ਸੈਨੀਟਲ ਸਕੂਲ ਸੋਹਾਣਾ ਉਹਨਾਂ ਦੇ ਬੱਚੇ ਬੈਠੇ ਆ, ਅਤੇ ਇਹ ਸਾਰਿਆਂ ਤੁਹਾਨੂੰ ਜੀਆਂ ਨੂੰ। ਅਤੇ ਹੁਣ ਅਸੀਂ ਸੈਮੀਨਾਰ ਜਿਹੜਾ ਹੈਗਾ ਇਹ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਬਾਰੇ ਸਾਡੇ ਜਿਹੜੇ ਵਿਦਵਾਨ ਇੱਥੇ ਆਏ ਆ ਤੁਹਾਨੂੰ ਦੱਸਣਗੇ। ਤੁਸੀਂ ਬੜੇ ਪਿਆਰ ਨਾਲ ਇਹਨੂੰ ਸੁਣਨਾ ਅਤੇ ਇਹਨੂੰ ਆਪਣੇ ਜੀਵਨ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕਰਨੀ ਆ। ਮੈਂ ਸਭ ਤੋਂ ਪਹਿਲਾਂ ਪ੍ਰੋਗਰਾਮ ਦਾ ਆਗਾਜ਼ ਕਰਦਾ ਸਰਦਾਰ ਸਤਨਾਮ ਸਿੰਘ ਮਾਣਕ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਆਪਣੇ ਵਿਚਾਰ ਸਟੂਡੈਂਟਸ ਨਾਲ ਅਤੇ ਸਾਰਿਆਂ ਨਾਲ ਸਾਂਝੇ ਕਰਨ। ਟਰੱਸਟ ਦੇ ਚੇਅਰਮੈਨ ਓਬਰਾਏ ਜੀ, ਪਟਿਆਲਾ ਯੂਨੀਵਰਸਿਟੀ ਦੇ ਗੁਰੂ ਗ੍ਰੰਥ ਸਾਹਿਬ ਡਿਪਾਰਟਮੈਂਟ ਦੇ ਮੁਖੀ ਸਰਬਜਿੰਦਰ ਸਿੰਘ ਜੀ, ਪਿਆਰੇ ਵਿਦਿਆਰਥੀਓ, ਅੱਜ ਅਸੀਂ ਇਸ ਸਥਾਨ 'ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ 'ਚ ਵਿਚਾਰ ਚਰਚਾ ਕਰਨ ਲਈ ਇਕੱਠੇ ਹੋਏ ਹਾਂ। ਤੁਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਪ੍ਰਕਾਸ਼ ਦਿਵਸ ਮਨਾ ਰਹੇ ਹਾਂ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਪਰਮਜੀਤ ਕੌਰ ਜੀ, ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਨੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਕੁਝ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਸ ਸਮੇਂ ਦੇਸ਼ ਵਿਦੇਸ਼ ਵਿੱਚ ਵੱਡੀ ਪੱਧਰ 'ਤੇ
ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ ਔਰ ਆਪੋ ਆਪਣੇ ਢੰਗਾਂ ਨਾਲ ਸੰਸਥਾਵਾਂ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ। ਨਵੇਂ ਅਦਾਰੇ ਖੁੱਲ੍ਹ ਰਹੇ ਆ, ਯੂਨੀਵਰਸਿਟੀਆਂ ਬਣ ਰਹੀਆਂ, ਯੂਨੀਵਰਸਿਟੀਆਂ ਚੇਹਰਾਂ ਸਥਾਪਿਤ ਹੋ ਰਹੀਆਂ ਅਤੇ ਗੁਰੂ ਘਰਾਂ 'ਚ ਜਿਹੜਾ ਆ ਵੱਖ ਵੱਖ ਤਰ੍ਹਾਂ ਦੇ ਸਮਾਗਮ ਹੋ ਰਹੇ ਆ। ਇਹ ਬੜੀ ਚੰਗੀ ਗੱਲ ਹੈ, ਸੰਤੁਸ਼ਟੀ ਵਾਲੀ ਗੱਲ। ਪਰ ਸਾਡਾ ਜਿਹੜਾ ਮਿਸ਼ਨ ਸੀ, ਖਾਸ ਕਰਕੇ ਸਰਬਾਂਦਾ ਭਲਾ ਟਰੱਸਟ ਦੇ ਮੁਖੀ ਉਬਰਾਏ ਜੀ ਦਾ ਇਹ ਮਿਸ਼ਨ ਸੀ, ਇਹ ਫਿਕਰ ਸੀ, ਇਹ ਇੱਛਾ ਸੀ ਕਿ ਅਸੀਂ ਜਿਹੜੀ ਨਵੀਂ ਪੀੜ੍ਹੀ ਨੂੰ ਮੁਖਾਤਬ ਹੋਈਏ ਕਿ ਗੁਰੂ ਸਾਹਿਬਾਨ ਦੇ ਬਾਰੇ 'ਚ ਗੁਰੂ ਘਰਾਂ 'ਚ ਚਰਚਾ ਹੋ ਜਾਣੀ ਆ। ਪਰ ਅਸੀਂ ਦੇਖਦੇ ਹਾਂ ਕਿ ਇਹ ਜਿਹੜੇ ਵੱਖ ਵੱਖ ਥਾਵਾਂ 'ਤੇ ਸਮਾਗਮ ਹੁੰਦੇ ਆ, ਇਹਦੇ 'ਚ ਨੌਜਵਾਨਾਂ ਦੀ ਸ਼ਿਰਕਤ ਬੜੀ ਘੱਟ ਹੁੰਦੀ ਹੈ। ਤੁਸੀਂ ਗੁਰਦੁਆਰਿਆਂ 'ਚ ਚਲ ਜਾਓ, ਹੋਰ ਕਿਤੇ ਸੈਮੀਨਾਰਾਂ 'ਚ ਦੇਖ ਲਓ, ਜਿਹੜੇ ਰਵਾਇਤੀ ਕਿਸਮ ਦੇ ਸੈਮੀਨਾਰ ਹੁੰਦੇ ਆ ਉਹਦੇ 'ਚ ਜ਼ਿਆਦਾ ਲੋਕ ਜਿਹੜੇ ਆ ਸਾਡੇ ਤੁਹਾਡੇ ਵਰਗੇ ਲੋਕ ਹੁੰਦੇ ਆ, ਨਵੀਂ ਪੀੜ੍ਹੀ ਜਿਹੜੀ ਆ ਉਹ ਬਹੁਤ ਘੱਟ ਹੁੰਦੀ ਹੈ। ਅਤੇ ਬਰਾਏ ਜੀ ਦਾ, ਡਾਕਟਰ ਸਰਬਜਿੰਦਰ ਹੋਰਾਂ ਦਾ ਇਹ ਇੱਛਾ ਸੀ ਕਿ ਸਰਬਾਂਦਾ ਭਲਾ ਟਰੱਸਟ ਵੱਲੋਂ ਕੁਝ ਅਜਿਹੇ ਸਮਾਗਮ ਜਿਹੜੇ ਆ ਸਰਕਾਰੀ ਗੈਰ ਸਰਕਾਰੀ ਯੂਨੀਵਰਸਿਟੀਆਂ ਅਤੇ ਵਿੱਦਿਅਕ ਅਦਾਰਿਆਂ ਵਿੱਚ ਕੀਤੇ ਜਾਣ, ਜਿਹਦੇ 'ਚ ਅਸੀਂ ਜਿਹੜੇ ਆ ਆਪਣੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਦੱਸੀਏ ਕਿ ਗੁਰੂ ਨਾਨਕ ਸਾਹਿਬ ਕੀ ਸੀਗੇ, ਆਪਣੇ ਸਮੇਂ 'ਚ ਉਹਨਾਂ ਨੇ ਕੀ ਰੋਲ ਅਦਾ ਕੀਤਾ, ਸਾਨੂੰ ਉਹਨਾਂ ਤੋਂ ਕੀ ਸਿੱਖਣਾ ਚਾਹੀਦਾ। ਸੋ ਇਸ ਸੰਦਰਭ 'ਚ ਇਹ ਸਮਾਗਮ ਜਿਹੜਾ ਰੱਖਿਆ ਗਿਆ, ਇਹ ਸਾਡਾ 4th ਸਮਾਗਮ ਹੈ। ਇਹ ਤੋਂ ਪਹਿਲਾਂ ਲਵਲੀ ਯੂਨੀਵਰਸਿਟੀ 'ਚ ਜਲੰਧਰ, ਉਹ ਤੋਂ ਬਾਅਦ ਅਸੀਂ ਪਟਿਆਲਾ ਯੂਨੀਵਰਸਿਟੀ 'ਚ ਵੀ ਸਮਾਗਮ ਕੀਤਾ, ਫਰੀਦਕੋਟ ਯੂਨੀਵਰਸਿਟੀ ਮੈਡੀਕਲ ਯੂਨੀਵਰਸਿਟੀ ਉਹਦੇ ਵਿੱਚ ਵੀ ਕੀਤਾ, ਅਤੇ ਉਹ ਤੋਂ ਬਾਅਦ ਅਸੀਂ ਇੱਥੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਮੈਂ ਜ਼ਿਆਦਾ ਭੂਮਿਕਾ ਨਾ ਬੰਦਾ ਹੋਇਆ, ਗੁਰੂ ਨਾਨਕ ਦੇਵ ਜੀ ਬਾਰੇ ਜੋ ਮੇਰੀ ਸਮਝ ਹੈ ਉਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ। ਮੈਂ ਸਮਝਦਾ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਭਾਰਤ ਦੇ ਅੰਦਰ, ਖਾਸ ਕਰਕੇ ਇਹ ਜਿਹੜਾ ਸਾਡਾ ਖੇਤਰ ਆ ਉੱਤਰੀ ਭਾਰਤ ਦਾ ਖੇਤਰ, ਇਹਦੇ ਵਿੱਚ ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਕ੍ਰਾਂਤੀ ਦੀ ਬੁਨਿਆਦ ਰੱਖੀ ਹੈ। ਜੇ ਅਸੀਂ ਗੁਰੂ ਨਾਨਕ ਸਾਹਿਬ ਦੇ ਸਮੇਂ ਨੂੰ ਦੇਖਦੇ ਹਾਂ, ਯਾਦ ਕਰਦੇ ਹਾਂ, ਤਾਂ ਉਹ ਸਮਾਂ ਸੀਗਾ ਜਦੋਂ ਹਿੰਦੁਸਤਾਨ ਦੇ ਉੱਤੇ ਲੋਧੀ ਵੰਸ਼ ਦਾ ਰਾਜ ਸੀਗਾ। ਔਰ ਪਹਿਲੇ ਜਿਹੜੇ ਲੋਧੀ ਵੰਸ਼ ਦੇ ਜਿਹੜੇ ਬਾਦਸ਼ਾਹ ਸੀਗੇ ਬਹਿਲੋਲ ਲੋਧੀ ਸੀਗੇ, ਉਸ ਤੋਂ ਬਾਅਦ ਜਿਹੜੇ ਸਿਕੰਦਰ ਲੋਧੀ ਅਤੇ ਉਹ ਤੋਂ ਬਾਅਦ ਇਬਰਾਹਿਮ ਲੋਧੀ ਜਿਹੜੇ ਆ ਉਹ ਹਿੰਦੁਸਤਾਨ ਦੇ ਤਖ਼ਤ 'ਤੇ ਬੈਠੇ। ਜਿਹੜੀ ਉਸ ਸਮੇਂ ਦੀ ਹਕੂਮਤ ਸੀਗੀ, ਲੋਧੀ ਵੰਸ਼ ਦਾ ਜਿਹੜਾ ਹਕੂਮਤ ਸੀ, ਖਾਸ ਕਰਕੇ ਜਿਹੜੇ ਸਿਕੰਦਰ ਲੋਧੀ ਬਾਦਸ਼ਾਹ ਸੀਗੇ ਉਹ ਬਹੁਤ ਪੜ੍ਹੇ ਲਿਖੇ ਸੀਗੇ, ਮੁਸਲਿਮ ਸਕਾਲਰ ਸੀਗੇ, ਪਰ ਉਹਨਾਂ ਦੀ ਹਿੰਦੂ ਧਰਮ ਬਾਰੇ ਨੀਤੀ ਜਿਹੜੀ ਸੀ ਉਹ ਬੜੀ ਅਸਹਿਣਸ਼ੀਲਤਾ ਦੀ ਨੀਤੀ ਸੀ। ਔਰ ਉਹਨਾਂ ਨੇ ਆਪਣੇ ਸਮੇਂ 'ਚ, ਸਿਕੰਦਰ ਲੋਧੀ ਨੇ ਆਪਣੇ ਰਾਜ ਦਾ ਵਿਸਤਾਰ ਕੀਤਾ, ਥਨੇਸਰ 'ਤੇ ਹਮਲਾ ਕੀਤਾ, ਹਨੂਮੰਤਗੜ੍ਹ 'ਤੇ ਹਮਲਾ ਕੀਤਾ, ਬਿਹਾਰ 'ਤੇ ਹਮਲਾ ਕੀਤਾ, ਮਥੁਰਾ 'ਤੇ ਹਮਲਾ ਕੀਤਾ ਅਤੇ ਆਗਰੇ ਨੂੰ ਰਾਜਧਾਨੀ ਵੀ ਉਹਨਾਂ ਨੇ ਹੀ ਬਣਾਇਆ ਸੀਗਾ। ਇਹਨਾਂ ਥਾਵਾਂ 'ਤੇ ਉਹਨਾਂ ਨੇ ਜਿਹੜੇ ਹਿੰਦੂ ਮੰਦਿਰ ਹੈ ਉਹ ਤੁੜਵਾਏ, ਉਹਨਾਂ ਦੀਆਂ ਮੂਰਤੀਆਂ ਜਿਹੜੀਆਂ ਉਹ ਤੋੜ ਕੇ ਕਿਸਾਈਆਂ ਨੂੰ ਦਿੱਤੀਆਂ ਕਿ ਇਹਨਾਂ ਨਾਲ ਤੁਸੀਂ ਮਾਸ ਖੋਲਿਆ ਕਰੋ। ਮਕਸਦ ਇਹ ਸੀਗਾ ਕਿ ਹਿੰਦੂ ਸਮਾਜ ਨੂੰ ਜਿਹੜਾ ਉਹ ਟੈਰਰਾਈਜ਼ ਕਰਨਾ, ਉਹ ਨਿਰਉਤਸ਼ਾਹਿਤ ਕਰਨਾ ਅਤੇ ਉਹਦੇ 'ਤੇ ਜਿਹੜਾ ਇਸਲਾਮ ਦੀ ਜਾਂ ਇਸਲਾਮਿਕ ਵਿਚਾਰਧਾਰਾ ਉਹਦਾ ਖੌਫ ਉਹਨਾਂ 'ਤੇ ਪੈਦਾ ਕਰਨਾ, ਇਸ ਤਰ੍ਹਾਂ ਆਪਣੀ ਹਕੂਮਤ ਹੈ ਜਿਹੜੀ ਇੱਥੇ ਪੱਕੀ ਕਰਨੀ ਹੈ। ਉਸ ਸਮੇਂ ਜਿਹੜਾ ਇਸ ਤਰ੍ਹਾਂ ਦਾ ਸਮਾਂ ਸੀਗਾ ਔਰ ਉਸ ਸਮੇਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੁੰਦਾ ਇਸ ਧਰਤੀ 'ਤੇ। ਉਹਨਾਂ ਨੇ ਆਪਣਾ ਮੁੱਢਲਾ ਜੀਵਨ
ਜਿਹੜਾ ਤਲਵੰਡੀ ਰਾਏਪੁਰ ਦੀ ਤਲਵੰਡੀ ਉਹਨਾਂ ਨੇ ਬਿਤਾਇਆ, ਉੱਥੇ ਆਪਣੀ ਸਿੱਖਿਆ ਦਿੱਖਿਆ ਉਹਨਾਂ ਨੇ ਹਾਸਿਲ ਕੀਤੀ ਹੈ। ਉਹ ਤੋਂ ਬਾਅਦ ਉਹ ਸੁਲਤਾਨਪੁਰ ਲੋਧੀ ਆ ਗਏ। ਸੁਲਤਾਨਪੁਰ ਲੋਧੀ ਆ ਕੇ ਕੁਝ ਸਮਾਂ ਉਹਨਾਂ ਨੇ ਦੌਲਤ ਖਾਨ ਲੋਧੀ ਦੇ ਮੋਦੀਖਾਨੇ ਵਿੱਚ ਨੌਕਰੀ ਕੀਤੀ ਹੈ, ਅਤੇ ਬੇਬੇ ਨਾਨਕੀ ਉਹਨਾਂ ਦੀ ਭੈਣ ਅਤੇ ਉਹਨਾਂ ਦੇ ਜਿਹੜੇ ਬੇਬੇ ਨਾਨਕੀ ਦੇ ਪਤੀ ਜੈ ਰਾਮ ਜੀ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਜੀਜਾ ਸੀਗੇ, ਉਹ ਵੀ ਉੱਥੇ ਰਹਿੰਦੇ ਸੀ। ਦੌਲਤ ਖਾਨ ਲੋਧੀ ਦੇ ਨਾਲ ਹੀ ਉਹ ਕੰਮ ਕਾਜ ਕਰਦੇ ਸੀਗੇ। ਉੱਥੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੇ ਇਹ ਨੌਕਰੀ ਕਰਦਿਆਂ ਹੋਇਆਂ ਕੰਮਕਾਰ ਕਰਦਿਆਂ ਹੋਇਆਂ ਉਹਨਾਂ ਨੇ ਅਧਿਐਨ ਕੀਤਾ, ਆਪਣੇ ਧਰਮਾਂ ਦਾ ਅਧਿਐਨ ਕੀਤਾ, ਦੇਸ਼ ਦੀਆਂ ਆਰਥਿਕ ਰਾਜਨੀਤਿਕ ਸਮਾਜਿਕ ਸਥਿਤੀਆਂ ਦਾ ਅਧਿਐਨ ਕੀਤਾ। ਅਧਿਐਨ ਕਰਕੇ ਉਹਨਾਂ ਇੱਕ ਸਿੱਟੇ 'ਤੇ ਪਹੁੰਚੇ। ਉਹਨਾਂ ਨੇ ਆਪਣੀ ਖੋਜ ਪੜਤਾਲ ਕੀਤੀ, ਚਿੰਤਨ ਮੰਥਨ ਕੀਤਾ ਵੀ ਮੈਂ ਇਸ ਧਰਤੀ 'ਤੇ ਕੀ ਕਰਨਾ ਆ, ਅਕਾਲ ਪੁਰਖ ਨੇ ਮੇਰੀ ਡਿਊਟੀ ਕੀ ਲਾਈ ਆ, ਮੈਂ ਕਰਨਾ ਕੀ ਹੈ। ਇਹਦੇ ਬਾਰੇ ਚਿੰਤਨ ਮੰਥਨ ਕੀਤਾ। ਉਹਨਾਂ ਨੇ ਬੇਈ ਕਿਨਾਰੇ ਦੇ ਕੰਢੇ ਚਲੇ ਗਏ, ਜਿਸ ਤਰ੍ਹਾਂ ਸਾਡੇ ਧਾਰਮਿਕ ਅਕੀਦੇ ਵਾਲੇ ਲੋਕ ਕਹਿੰਦੇ ਆ ਕਿ ਉਹ ਬੇਈ 'ਚ ਉਹਨਾਂ ਨੇ ਡੁਬਕੀ ਲਗਾਈ ਅਤੇ ਕਈ ਦਿਨਾਂ ਬਾਅਦ ਪ੍ਰਗਟ ਹੋਏ, ਇਹ ਇਸ ਤਰ੍ਹਾਂ ਕਿਹਾ ਜਾਂਦਾ। ਅਤੇ ਮੈਂ ਸਮਝਦਾ ਕਿ ਬੇਈ ਵਰਗੀ ਉਸ ਅਕਾਮ ਥਾਂ 'ਤੇ ਆ ਕੇ ਉਹਨਾਂ ਨੇ ਚਿੰਤਨ ਮੰਥਨ ਕੀਤਾ ਕਿ ਉਹ ਸਮਾਂ ਆ ਗਿਆ ਕਿ ਹੁਣ ਮੈਨੂੰ ਕੁਝ ਜਿਹੜਾ ਇਸ ਦੁਨੀਆ ਦੇ ਅੰਦਰ ਜਿਹੜਾ ਜੱਤ ਚਲੰਦਾ ਆ, ਜਿਹੜੇ ਵੱਖ ਵੱਖ ਜਾਤਾਂ 'ਚ ਫਸਿਆ ਹੈ, ਇਸਤਰੀ ਦੀ ਬੜੀ ਹਾਲਤ ਮਾੜੀ ਹੈ, ਹੁਕਮਰਾਨ ਡਾਕਟਰ ਐਸ ਪੀ ਐਸ ਓਬਰਾਏ, ਸਰਦਾਰ ਸਤਨਾਮ ਮਾਣਕ, ਮੋਹਾਲੀ ਦੇ ਪਤਵੰਤੇ ਸੱਜਣੋ, ਵਿਦਿਆਰਥੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਮਾਣਕ ਸਾਹਿਬ ਨੇ ਛੱਡਿਆ ਮੈਂ ਉੱਥੋਂ ਹੀ ਸ਼ੁਰੂ ਕਰਦਾ, ਹਾਲਾਂਕਿ ਮੈਂ ਦੋ ਤਿੰਨ ਇਸ਼ੂ ਜਿਹੜੇ ਨੇ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰੂੰਗਾ, ਪਰ ਇਨ ਟਾਈਮ ਮੈਂ ਬੱਚੋ ਤੁਹਾਨੂੰ ਤੰਗ ਨਹੀਂ ਕਰਦਾ, ਨਾਲ ਲੈ ਕੇ ਚੱਲੂੰਗਾ ਤੁਹਾਨੂੰ, ਇਸ ਕਰਕੇ ਆਰਾਮ ਨਾਲ ਪੰਜ ਦਸ ਮਿੰਟ। ਵਿਰਾਸਤ ਦਾ ਫਖਰ ਸੈਲੀਬ੍ਰੇਟ ਕਰ ਰਹੇ ਹਾਂ, ਕਿਉਂਕਿ ਸੱਚੇ ਪਾਤਸ਼ਾਹ ਹਜ਼ੂਰ ਸਾਡੀ ਵਿਰਾਸਤ ਦਾ ਫਖਰ ਨੇ, ਅਤੇ ਅੱਜ ਅਸੀਂ ਜੋ ਹਾਂ ਉਹਨਾਂ ਦੀ ਬਦੌਲਤ ਹਾਂ। ਅਤੇ ਧਿਆਨ ਰਹੇ ਕਿ ਜਿਹੜੀਆਂ ਵੀ ਕੌਮਾਂ, ਜਿਹੜੇ ਵੀ ਭੂਗੋਲਿਕ ਖਿੱਤੇ, ਜਿਹੜੇ ਵੀ ਸੱਭਿਆਚਾਰ ਆਪਣੀ ਵਿਰਾਸਤ ਦੇ ਫਖਰ ਵੱਲ ਪਿੱਟ ਕਰ ਲੈਂਦੇ ਨੇ, ਉਹ ਆਪਣਾ ਸਰੂਪ ਵੀ ਗਵਾ ਲੈਂਦੇ ਨੇ, ਉਹ ਆਪਣਾ ਸਿਧਾਂਤ ਵੀ ਗਵਾ ਲੈਂਦੇ ਨੇ। ਅਤੇ ਜਿਹੜੀਆਂ ਕੌਮਾਂ ਆਪਣੀ ਵਿਰਾਸਤ ਦੇ ਫਖਰ ਦੇ ਸਨਮੁੱਖ ਹੋ ਕੇ ਚੱਲਦੀਆਂ ਨੇ, ਉਹ ਸਦੀਵੀ ਹੋ ਜਾਂਦੀਆਂ ਨੇ। ਸੋ ਬਾਬੇ ਨਾਨਕ ਦੇਵ ਜੀ ਦੀਆਂ ਸੈਲੀਬ੍ਰੇਸ਼ਨ ਨੇ, ਉਹਨਾਂ ਦਾ ਪ੍ਰਕਾਸ਼ ਪੁਰਬ ਹੈ, 550 ਸਾਲ ਹੈ। ਅਤੇ 550 ਸਾਲਾਂ ਦੇ ਵਿੱਚ ਜਦੋਂ ਅਸੀਂ ਇਹ ਸੈਲੀਬ੍ਰੇਸ਼ਨ ਕਰ ਰਹੇ ਹਾਂ ਤਾਂ ਸਾਡੇ ਲਈ ਸੁਖਾਲਾ ਪੰਧ ਨਹੀਂ ਹੈ, ਕਿਉਂਕਿ ਮਹਿਜ ਕੀਰਤਨ ਦਰਬਾਰਾਂ ਤੋਂ ਚੱਲ ਕੇ ਸੈਮੀਨਾਰਾਂ ਤੱਕ, ਅਤੇ ਸੈਮੀਨਾਰਾਂ ਤੋਂ ਚੱਲ ਕੇ ਅਸੀਂ ਜਲਸੇ ਜਲੂਸਾਂ ਤੱਕ, ਪਰ 550 ਸਾਲਾਂ ਦੇ ਵਿੱਚ ਜੋ ਤੁਸੀਂ ਕੀਤਾ, ਜਦੋਂ ਅਸੀਂ ਉਸਦਾ ਲੇਖਾ ਜੋਖਾ ਕਰਾਂਗੇ
ਤੇ ਸਾਡੇ ਲਈ ਇਸ਼ੂ ਇਹ ਹੈ ਕਿ ਕੀ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਹਜ਼ੂਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰਨ ਦੇ ਯੋਗ ਹਾਂ ਜਾਂ ਨਹੀਂ। ਕਿਉਂਕਿ ਪਿਛਲੇ ਲਗਭਗ 100 ਸਾਲ ਤੋਂ ਤੇ ਉਸ ਤੋਂ ਜੇ ਅੱਗੇ ਆ ਜਾਓ ਪਿਛਲੇ 50 ਸਾਲ ਤੋਂ ਅਸੀਂ ਬਾਬੇ ਨਾਨਕ ਵੱਲ ਪੂਰਨ ਤੌਰ ਤੇ ਪਿੱਠ ਕੀਤੀ ਹੋਈ ਹੈ ਤੇ ਧਿਆਨ ਰਹੇ ਕਿ ਗੁਰੂ ਨਾਨਕ ਵੱਲ ਸਾਡੀ ਕੀਤੀ ਪਿੱਠ ਨਾਲ ਬਾਬੇ ਨਾਨਕ ਨੂੰ ਕੋਈ ਫਰਕ ਨਹੀਂ ਪੈਣਾ। ਪਰ ਜਿਸ ਦਿਨ ਬਾਬੇ ਨਾਨਕ ਨੇ ਸਾਡੇ ਵੱਲ ਪਿੱਠ ਕਰ ਲਈ ਸਾਡੇ ਪੱਲੇ ਕੁਝ ਵੀ ਨਹੀਂ ਰਹਿਣਾ। ਸੋ ਸਾਨੂੰ ਸੋਚਣਾ ਪੈਣਾ ਹੈ, ਨਿਰਖਾਂ ਪਰਖਾਂ ਕਰਨੀਆਂ ਪੈਣੀਆਂ ਨੇ ਤੇ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਪੈਣਾ। ਅਦਰਵਾਈਜ਼ ਆਪਣੇ ਗੁਣ ਗਾਇਨ ਕਰੀ ਜਾਣਾ, ਆਪਣੀ ਸਿਫਤ ਕਰੀ ਜਾਣੀ, ਪਰ ਸਿਫਤ ਦੇ ਕਾਬਲ ਨਾ ਆਉਣਾ। ਤੇ ਜਿਹੜੀਆਂ ਵੀ ਕੌਮਾਂ ਸਿਫਤ ਦੇ ਕਾਬਲ ਨਹੀਂ ਹੁੰਦੀਆਂ, ਮੈਂ ਪਹਿਲਾਂ ਵੀ ਕਿਹਾ ਹੈ, ਉਹਨਾਂ ਦਾ ਸਰੂਪ ਵੀ ਖਤਰੇ 'ਚ, ਉਹਨਾਂ ਦਾ ਸਿਧਾਂਤ ਵੀ ਖਤਰੇ 'ਚ ਤੇ ਉਹਨਾਂ ਦੀ ਭਾਸ਼ਾ ਵੀ ਖਤਰੇ ਵਿੱਚ। ਦੋ ਸਮਕਾਲ ਨੇ ਮੇਰੇ ਸਾਹਮਣੇ, ਇੱਕ ਬਾਬੇ ਨਾਨਕ ਦਾ ਸਮਕਾਲ ਹੈ, ਇੱਕ ਮੇਰਾ ਸਮਕਾਲ ਹੈ। ਕਿਉਂਕਿ ਗੱਲ ਜਿਹੜੀ ਹੈ ਸਾਨੂੰ ਇਹਨਾਂ ਦੋਵਾਂ ਸਮਕਾਲਾਂ ਨੂੰ ਸਾਹਮਣੇ ਰੱਖ ਕੇ ਕਰਨੀ ਪੈਣੀ। ਬਾਬੇ ਨਾਨਕ ਦਾ ਜਿਹੜਾ ਸਮਕਾਲ ਹੈ ਉਸਦਾ ਇਤਿਹਾਸਕ ਬਖਾਨ ਬਾਣੀ ਵਿੱਚ ਪਿਆ ਹੋਇਆ ਹੈ ਤੇ ਬਾਬਾ ਕੀ ਦੱਸਦਾ ਹੈ ਕਿ ਮੇਰਾ ਸਮਕਾਲ ਕਿਹੋ ਜਿਹਾ, ਮੇਰਾ ਸਮਾਂ ਕਿਹੋ ਜਿਹਾ ਹੈ। ਤੇ ਬਾਬਾ ਦੱਸਦਾ ਹੈ, ਤੁਸੀਂ ਸਾਰਿਆਂ ਨੇ ਸੁਣਿਆ, ਮੈਂ ਕੋਈ ਨਵੀਂ ਗੱਲ ਨਹੀਂ ਕਹਿ ਰਿਹਾ, ਕਿ ਬਾਬਾ ਕਹਿੰਦਾ ਹੈ ਕਿ ਮੇਰੇ ਸਮਕਾਲ ਦੇ ਲੋਕ, ਮੇਰੇ ਸਮਕਾਲ ਦੀ ਬਾਦਸ਼ਾਹਤ ਉਹ ਸ਼ੀਆਂ ਵਰਗੀ ਹੈ। ਬਾਬਾ ਕਹਿੰਦਾ ਹੈ ਕਿ ਮੇਰੇ ਸਮਕਾਲ ਦਾ ਜਿਹੜਾ ਮੁਕੱਦਮ ਹੈ ਉਹਦੀ ਬਿਰਤੀ ਕੁੱਤਿਆਂ ਵਰਗੀ ਹੈ। ਬਾਬਾ ਨਾਨਕ ਕਹਿੰਦਾ ਹੈ ਮੇਰੇ ਸਮਕਾਲ ਦੇ ਜਿਹੜੇ ਲੋਕ ਨੇ ਉਹ ਗਿਆਨ ਵੀ ਹੋਣੇ ਨੇ। ਤੇ ਬਾਬਾ ਚੌਥੀ ਗੱਲ ਵੀ ਅਬਰਾਏ ਸਾਹਿਬ ਕਹਿੰਦਾ ਹੈ ਕਿ ਮੇਰੇ ਸਮਕਾਲ ਦਾ ਧਰਮ ਜਿਹੜਾ ਹੈ ਉਹ ਖੰਭ ਲਾ ਕੇ ਉੱਡ ਗਿਆ। ਚਾਰ ਗੱਲਾਂ ਨੇ ਮਿੱਤਰੋ ਤੇ ਬੱਚਿਓ, ਤੇ ਇਹ ਚਾਰੇ ਗੱਲਾਂ ਜਿਹੜੀਆਂ ਨੇ ਸਮੁੱਚੇ ਹਿੰਦੁਸਤਾਨ ਨੂੰ ਆਪਣੀ ਕਲਾਵੇ ਵਿੱਚ ਲੈਂਦੀਆਂ ਨੇ। ਰਾਜੇ ਬਾਰੇ ਗੱਲ ਕਰਤੀ, ਮੁਕੱਦਮਾ ਬਾਰੇ ਗੱਲ ਕਰ ਦਿੱਤੀ, ਤੁਹਾਡੇ ਤੇ ਮੇਰੇ ਬਾਰੇ ਗੱਲ ਕਰ ਦਿੱਤੀ ਅਤੇ ਧਰਮ ਬਾਰੇ ਵੀ ਗੱਲ ਕਰ ਦਿੱਤੀ ਤੇ ਬਾਬੇ ਨੇ ਨਤੀਜਾ ਕੱਢ ਲਿਆ ਕਿ ਬਚਿਆ ਕੁਝ ਨਹੀਂ। ਜੋ ਇੱਕ ਮੇਰਾ ਸਮਕਾਲ ਹੈ, ਮੇਰੇ ਸਮਕਾਲ ਦੀਆਂ ਇਹ ਚਾਰੇ ਗੱਲਾਂ ਵੇਖੋ। ਮੇਰੇ ਸਮਕਾਲ ਦਾ ਰਾਜਾ ਕਿਹੋ ਜਿਹਾ ਹੈ? ਮੇਰੇ ਸਮਕਾਲ ਦਾ ਰਾਜਾ ਵੀ ਉਹੋ ਜਿਹਾ ਹੀ ਹੈ ਜਿਹੜਾ ਬਾਬੇ ਨਾਨਕ ਦੇ ਸਮਕਾਲ ਦਾ ਰਾਜਾ ਹੈ। ਮੇਰੇ ਸਮਕਾਲ ਦਾ ਮੁਕੱਦਮ ਕਿਹੋ ਜਿਹਾ ਹੈ? ਮੇਰੇ ਸਮਕਾਲ ਦਾ ਮੁਕੱਦਮ ਵੀ ਉਹੀ ਹੈ ਜਿਹੜਾ ਬਾਬੇ ਨਾਨਕ ਦੇ ਸਮਕਾਲ ਦਾ ਮੁਕੱਦਮ ਹੈ। ਤੇ ਮੇਰੇ ਸਮਕਾਲ ਦੀ ਜਿਹੜੀ ਰਈਅਤ ਹੈ, ਲੁਕਾਈ ਹੈ, ਉਹ ਕਿਹੋ ਜਿਹੀ ਹੈ? ਮੇਰੇ ਸਮਕਾਲ ਦੀ ਰਈਅਤ ਵੀ ਮਿੱਤਰੋ ਅੰਧੀ ਹੈ ਤੇ ਗਿਆਨ ਵੀ ਹੋਣੀ ਹੈ, ਮਾਰ ਲਓ ਜਿਹੜਾ। ਤੇ ਮੇਰੇ ਸਮਕਾਲ ਦਾ ਧਰਮ ਜਿਹੜਾ ਹੈ ਉਹ ਖੰਭ ਲਾ ਕੇ ਉੱਡ ਗਿਆ ਹੈ, ਚਾਰੇ ਚੀਜ਼ਾਂ ਅੱਜ ਵੀ ਨਹੀਂ। ਤੇ ਜੇ ਚਾਰੇ ਚੀਜ਼ਾਂ ਨਹੀਂ ਹਨ ਤੇ ਫਿਰ ਅਸੀਂ ਕਰੀਏ? ਬਾਬਾ ਨਾਨਕ ਕਹਿੰਦਾ ਹੈ ਕਿ ਮੇਰੇ ਸਮਕਾਲ ਦੇ ਵਿੱਚ ਜਿਹੜਾ ਰਾਜਾ ਹੈ ਉਹਦੀ ਇਹ ਇੱਛਾ ਹੈ ਕਿ ਹਿੰਦੁਸਤਾਨ ਨੂੰ ਤੁਰ ਪੂਰਬ ਤੋਂ ਲੈ ਕੇ ਤੁਰ ਪੱਛਮ ਤੱਕ ਦਾਰੁਲ ਇਸਲਾਮ ਬਣਾ ਦੇਣਾ ਹੈ।
ਮੈਂ ਇਸਲਾਮ ਦੀ ਧਰਤੀ ਬਣਾ ਦੇਣਾ ਹੈ ਤੇ ਇੱਕੋ ਹੀ ਨਾਦ ਗੂੰਜੇਗਾ ਲਾ ਇਲਾਹਾ ਇਲ ਅੱਲਾ ਮੁਹੰਮਦ ਰਸੂਲ ਅੱਲਾ ਇੱਕੋ ਨਾਦ ਗੂੰਜੇਗਾ ਦੂਜਾ ਨਹੀਂ ਇੱਕੋ ਰੰਗ ਕਿਉਂਕਿ ਮੈਂ ਇੱਕ ਰੰਗ ਨੂੰ ਪਸੰਦ ਕਰਦਾ ਹਾਂ ਇਹ ਉਸ ਸਮਕਾਲ ਦੇ ਰਾਜੇ ਦਾ ਹੁਕਮ ਹੈ ਬਾਬਾ ਨਾਨਕ ਕਹਿੰਦਾ ਹੈ ਕਿ ਮੈਨੂੰ ਇਹ ਪਰਵਾਹ ਨਹੀਂ ਹੈ ਕਿ ਮੈਂ ਹਿੰਦੁਸਤਾਨ ਨੂੰ ਇੱਕ ਰੰਗ ਵਿੱਚ ਰੰਗਣ ਨਹੀਂ ਦੇਣਾ ਉਹਦੇ ਲਈ ਮੈਂ ਤੇ ਮੇਰੇ ਪੈਰੋਕਾਰ ਆਪਣੀ ਜਾਨ ਕੁਰਬਾਨ ਕਰ ਦਿਆਂ ਜਿਹੜਾ ਮੇਰੇ ਸਮਕਾਲ ਦਾ ਰਾਜਾ ਹੈ ਉਹ ਕਹਿੰਦਾ ਹੈ ਕਿ ਤੁਰ ਪੂਰਬ ਤੋਂ ਲੈ ਕੇ ਤੁਰ ਪੱਛਮ ਤੱਕ ਮੈਂ ਇਸ ਭੂਗੋਲਿਕ ਖਿੱਤੇ ਨੂੰ ਦਾਰੁਲ ਹਿੰਦੁਸਤਾਨ ਬਣਾ ਦੇਣਾ ਹੈ ਪਰ ਇਹ ਸਾਨੂੰ ਮਨਜ਼ੂਰ ਨਹੀਂ ਹੈ ਨਾ ਸਾਨੂੰ ਦਾਰੁਲ ਇਸਲਾਮ ਮਨਜ਼ੂਰ ਹੈ ਨਾ ਸਾਨੂੰ ਦਾਰੁਲ ਹਿੰਦੁਸਤਾਨ ਮਨਜ਼ੂਰ ਹੈ ਸਾਨੂੰ ਬਾਬੇ ਨਾਨਕ ਦਾ ਰਾਸ਼ਟਰ ਜਿਹੜਾ ਹੈ ਉਹ ਮਨਜ਼ੂਰ ਹੈ ਤੇ ਬਾਬੇ ਨਾਨਕ ਦਾ ਰਾਸ਼ਟਰ ਕਿਹੋ ਜਿਹਾ ਹੈ ਵੇਖਣ ਦਾ ਯਤਨ ਕਰੋ ਬੱਚਿਓ ਜਿਹੋ ਜਿਹਾ ਸਤਨਾਮ ਸਿੰਘ ਹੋਰੀ ਕਹਿ ਗਏ ਬਾਬੇ ਨਾਨਕ ਦਾ ਜਿਹੜਾ ਰਾਸ਼ਟਰ ਹੈ ਬਾਬਾ ਨਾਨਕ ਉਹਦੀ ਜਦੋਂ ਨੀਂਹ ਰੱਖਦਾ ਹੈ ਤੇ ਉਹ ਫਿਰ ਕੀ ਕਰਦਾ ਹੈ ਤੁਰ ਪੂਰਬ ਤੋਂ ਬੰਗਾਲ ਤੋਂ ਉਹ ਜੈਦੇਵ ਬ੍ਰਾਹਮਣ ਨੂੰ ਲੈਂਦਾ ਹੈ ਉਹਦਾ ਹੱਥ ਫੜ ਲੈਂਦਾ ਹੈ 1170 ਵਿੱਚ ਪੈਦਾ ਹੋਇਆ ਭਗਤ ਜੈਦੇਵ ਹਾਲਾਂਕਿ ਭਗਤ ਜੈਦੇਵ ਦੇ ਜਨਮ ਬਾਰੇ ਮਤਭੇਦ ਨੇ ਪਰ ਮੈਂ ਜਦੋਂ ਉੱਥੇ ਵਿਜ਼ਿਟ ਕੀਤਾ ਤੇ 1170 ਉਹਨਾਂ ਦੀ ਜਨਮ ਤਿਥੀ ਲਿਖੀ ਹੈ ਤੇ ਬਾਬਾ ਨਾਨਕ ਕੀ ਕਰਦਾ ਹੈ ਕਿ 1170 ਵਿੱਚ ਪੈਦਾ ਹੋਇਆ ਭਗਤ ਜੈਦੇਵ ਬ੍ਰਾਹਮਣ ਹੈ ਅਤੇ 1173 ਵਿੱਚ ਪੈਦਾ ਹੋਇਆ ਬਾਬਾ ਫਰੀਦ ਤੁਰ ਪੱਛਮ ਇੱਕ ਤੁਰ ਪੂਰਬ ਮੁਸਲਮਾਨ ਹੈ ਜੈ ਦੇਵ ਲਈ ਬਾਬਾ ਫਰੀਦ ਮਲੇਸ਼ ਹੈ ਤੇ ਬਾਬੇ ਫਰੀਦ ਲਈ ਭਗਤ ਜੈਦੇਵ ਕਾਫਰ ਹੈ ਬਾਬਾ ਨਾਨਕ ਦੋਵਾਂ ਦੀ ਕੜਿੰਗੜੀ ਪਵਾ ਦਿੰਦਾ ਹੈ ਤੇ ਦੱਸਦਾ ਹੈ ਕਿ ਮੈਨੂੰ ਕਿਹੋ ਜਿਹਾ ਹਿੰਦੁਸਤਾਨ ਚਾਹੀਦਾ ਹੈ ਮੈਨੂੰ ਉਹ ਹਿੰਦੁਸਤਾਨ ਚਾਹੀਦਾ ਹੈ ਜਿਹੜਾ ਇਹ ਗਾਇਨ ਕਰੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੇ ਹੁਣੇ ਸਤਨਾਮ ਸਿੰਘ ਹੋਰੀ ਕਹਿ ਕੇ ਗਏ ਨੇ ਕਿ ਬਾਬੇ ਨਾਨਕ ਨੇ ਵੇਈ ਨਦੀ ਦੇ ਕਿਨਾਰੇ ਕਿਹਾ ਕੀ ਜਾਂਦਾ ਹੈ ਅਬਰਾਏ ਸਾਹਿਬ ਜ਼ਿੰਦਗੀ ਦੇ ਵਿੱਚ ਬਹੁਤ ਖੂਬਸੂਰਤ ਇੱਕ ਸੈਂਟੈਂਸ ਹੈ ਕਿ ਬਾਬਾ ਨਾਨਕ ਡੁੱਬ ਗਿਆ ਅਸੀਂ ਡੁੱਬਦੇ ਹੀ ਨਹੀਂ ਜਿੰਨਾ ਚਿਰ ਤੁਸੀਂ ਡੁੱਬੋਗੇ ਨਾ ਉਹਨਾਂ ਚਿਰ ਤੁਸੀਂ ਮੁਹੱਬਤ ਨਹੀਂ ਪਾ ਸਕਦੇ ਕਿਉਂਕਿ ਤੁਸੀਂ ਆਪਣੀ ਈਗੋ ਨਹੀਂ ਕਰਦੇ ਮੈਂ ਅਤੇ ਤੁਸੀਂ ਸਾਰੇ ਆਪਾਂ ਡੁੱਬਦੇ ਹੀ ਬਾਬਾ ਨਾਨਕ ਡੁੱਬ ਗਿਆ ਤੇ ਜਿੱਦਣ ਬਾਬਾ ਨਾਨਕ ਡੁੱਬ ਗਿਆ ਸੀ ਉਹਨੇ ਅਕਾਲ ਪੁਰਖ ਦੀ ਮੁਹੱਬਤ ਨੂੰ ਅੰਗੀਕਾਰ ਕਰ ਲਿਆ ਸੀ ਤੇ ਜਿਹੜਾ ਖੁਦ ਅਕਾਲ ਪੁਰਖ ਦੀ ਮੁਹੱਬਤ ਨੂੰ ਅੰਗੀਕਾਰ ਕਰ ਬੈਠਾ ਹੋਵੇ ਉਹਦੇ ਲਈ ਨਾ ਕੋ ਬੈਰੀ ਨਾ ਹੈ ਬਗਾਨਾ ਸਗਲ ਸੰਗ ਹਮ ਕੋ ਬਨਿਆਈ ਦਾ ਦੈਵੀ ਨਾਦ ਉਹਦੇ ਮਸਤਕ ਦਾ ਭਾਗ ਬਣ ਜਾਂਦਾ ਸੀ ਸੋ ਬਾਬੇ ਨਾਨਕ ਨੇ ਇਹ ਦੱਸਿਆ ਕਿ ਹਿੰਦੁਸਤਾਨ ਕਿਹੋ ਜਿਹਾ ਚਾਹੀਦਾ ਹੈ ਤੇ ਮੈਂ ਦਾਅਵੇ ਨਾਲ ਕਹਿੰਦਾ ਵਾਂ ਮੈਂ ਬਾਰ ਬਾਰ ਕਹਿੰਦਾ ਵਾਂ ਬੇਖੌਫ ਕਹਿੰਦਾ ਵਾਂ ਕਿ ਹਿੰਦੁਸਤਾਨ ਨੇ ਜੇਕਰ ਗੁਰੂ ਨਾਨਕ ਸੱਚੇ ਪਾਤਸ਼ਾਹ ਹਜ਼ੂਰ ਵਾਲਾ ਰਾਸ਼ਟਰਵਾਦ ਅਡਾਪਟ ਨਾ ਕੀਤਾ ਤੇ ਮੈਂ ਦਾਅਵੇ ਨਾਲ ਕਹਿੰਦਾ ਮੈਂ ਜ਼ਿੰਮੇਵਾਰ ਪੋਜੀਸ਼ਨ 'ਚ ਬੈਠਾ ਕਿ ਹਿੰਦੁਸਤਾਨ ਵੰਡ ਦਰ ਵੰਡ ਟੁੱਕੜ ਵੰਡ ਵਿੱਚ ਤਬਦੀਲ ਹੋਏਗਾ ਕੋਈ ਰੋਕ ਨਹੀਂ ਸਕਦਾ ਹਿੰਦੁਸਤਾਨ ਦੀ ਇੱਕੋ ਹੀ ਫਲਸਫਾ ਹੈ ਇੱਕੋ ਹੀ ਏਜੰਡਾ ਹੈ ਇੱਕੋ ਹੀ ਸੰਵਿਧਾਨ ਹੈ ਤੇ ਉਹ ਸੰਵਿਧਾਨ ਤੁਹਾਡਾ ਕੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਸਮੋਇਆ ਹੋਇਆ ਹੈ
ਕਿ ਗੁਰੂ ਗ੍ਰੰਥ ਸਾਹਿਬ ਦੁਨੀਆਂ ਦਾ ਮਹਿਜ ਇੱਕੋ ਇੱਕ ਅਜਿਹਾ ਧਰਮ ਗ੍ਰੰਥ ਹੈ ਕਿ ਜਿਸ ਵਿੱਚ ਉਸ ਧਰਮ ਦੇ ਬਾਨੀ ਕੇਵਲ 6 ਨੇ, 30 ਉਹ ਨੇ ਜਿਨ੍ਹਾਂ ਦਾ ਹਿੰਦੁਸਤਾਨ ਦੇ ਨਾਲ, ਜਿਨ੍ਹਾਂ ਦਾ ਸਿੱਖ ਧਰਮ ਦੇ ਨਾਲ ਕੋਈ ਸਿੱਧਾ ਰਾਬਤਾ ਨਹੀਂ ਹੈ। ਤੇ ਬਾਬੇ ਨੇ ਇੱਕ ਸੰਵਿਧਾਨ ਦਿੱਤਾ ਕਿ ਹਿੰਦੁਸਤਾਨ ਦਾ ਪੈਟਰਨ ਕਿਹੋ ਜਿਹਾ ਹੋਏਗਾ, ਤੇ ਉਸ ਪੈਟਰਨ ਦੇ ਵਿੱਚ ਕੀ ਹੈ ਕਿ ਦੱਖਣ ਦੇ ਵਿੱਚੋਂ ਭਗਤ ਤ੍ਰੈਲੋਚਨ ਗਾਇਨ ਕਰ ਰਿਹਾ ਹੈ, ਦੱਖਣ ਦੇ ਵਿੱਚੋਂ ਭਗਤ ਨਾਮਦੇਵ ਗਾਇਨ ਕਰ ਰਿਹਾ ਹੈ, ਤੇ ਪੂਰਬ ਦੇ ਵਿੱਚੋਂ ਮੈਂ ਤੁਹਾਨੂੰ ਦੱਸਿਆ ਹੈ ਭਗਤ ਜੈ ਦੇਵ ਬੈਠਾ ਹੈ, ਪੱਛਮ ਦੇ ਵਿੱਚੋਂ ਬਾਬਾ ਫਰੀਦ ਬੈਠਾ ਹੈ, ਸਦਨਾ ਬੈਠਾ ਹੈ, ਸੱਤਾ ਤੇ ਬਲਵੰਡ ਬੈਠੇ ਨੇ, ਮਰਦਾਨਾ ਬੈਠਾ ਹੈ। ਪਰ ਅੱਜ ਕਿਉਂ ਤੁਹਾਨੂੰ ਲੱਗਦਾ ਹੈ ਕਿ ਮਰਦਾਨਾ ਬੁਰਾ ਹੈ? ਅੱਜ ਤੁਹਾਨੂੰ ਕਿਉਂ ਲੱਗਦਾ ਹੈ ਕਿ ਭਗਤ ਕਬੀਰ ਬੁਰਾ ਹੈ? ਅੱਜ ਤੁਹਾਨੂੰ ਕਿਉਂ ਲੱਗਦਾ ਹੈ ਕਿ ਭਗਤ ਰਵਿਦਾਸ ਬੁਰਾ ਹੈ? ਸਾਡੇ ਇਹ ਧਰੋਹਰ ਨੇ, ਤੇ ਇਹ ਧਰੋਹਰ ਮੇਰੇ ਮਹਿਬੂਬ ਨੇ ਦਿੱਤੇ ਨੇ, ਤੇ ਅਸੀਂ ਤੇ ਆਪਣੇ ਮਹਿਬੂਬ ਤੋਂ ਕੁੱਲ ਜ਼ਿੰਦਗੀ ਨਿਸ਼ਾਵਰ ਕਰ ਸਕਦੇ ਹਾਂ। ਬਾਬੇ ਨਾਨਕ ਲਈ ਸਾਡਾ ਸਰੀਰ ਹੈ, ਬਾਬੇ ਨਾਨਕ ਲਈ ਸਾਡੀ ਜਾਨ ਹੈ, ਬਾਬੇ ਨਾਨਕ ਨੂੰ ਅਸੀਂ ਨਤਮਸਤਕ ਹੋਣ ਦਾ ਯਤਨ ਕਰਦੇ ਹਾਂ, ਬਾਬੇ ਨਾਨਕ ਦੀਆਂ ਪੈੜਾਂ ਲੱਭਣ ਅਸੀਂ ਤੁਰੇ ਹੋਏ। ਮਿੱਤਰੋ, ਬਾਬਾ ਨਾਨਕ ਦੇ 3 ਨਾਦੀ ਪੁੱਤ ਨੇ। ਬਾਬੇ ਨਾਨਕ ਦੇ 2 ਪੁੱਤਰ ਨੇ ਤੁਸੀਂ ਜਾਣਦੇ ਹੋ, ਪਰ ਬਾਬੇ ਨਾਨਕ ਦੇ 3 ਨਾਦੀ ਪੁੱਤ ਨੇ ਜਿਨ੍ਹਾਂ ਨੂੰ ਸਿੱਖ ਰਵਾਇਤ ਨੇ ਪ੍ਰਵਾਨ ਕੀਤਾ, ਤੇ ਉਸ ਰਵਾਇਤ ਦੇ ਵਿੱਚੋਂ ਜਿਹੜਾ ਪਹਿਲਾ ਹੈ ਉਹ ਭਾਈ ਲਾਲੋ ਹੈ, ਜਿਹੜਾ ਬਾਬੇ ਦਾ ਨਾਦੀ ਪੁੱਤ ਬਣਿਆ, ਅਤੇ ਦੂਜਾ ਬਾਬੇ ਨਾਨਕ ਦਾ ਜਿਹੜਾ ਨਾਦੀ ਪੁੱਤਰ ਹੈ ਉਹ ਸੱਜਣ ਹੈ, ਜਿਹਨੂੰ ਤੁਸੀਂ ਸੱਜਣ ਠਾਕ ਕਹਿੰਦੇ ਹੋ, ਭਾਈ ਸੱਜਣ। ਅਤੇ ਤੀਜਾ ਬਾਬੇ ਨਾਨਕ ਦਾ ਨਾਦੀ ਪੁੱਤ ਅਬਰਾਏ ਸਾਹਿਬ ਉਹ ਕੌਡਾ ਹੈ, ਜਿਹਨੂੰ ਤੁਸੀਂ ਕੌਡਾ ਰਾਕਸ਼ ਕਹਿੰਦੇ। ਤੇ ਕੌਡਾ ਕੌਣ ਸੀ, ਮੈਂ 2 ਛੱਡਦਾ ਕਿਉਂਕਿ ਟਾਈਮ ਦਾ ਬੰਧਨ ਹੈ। ਕਿ ਕੌਡਾ ਕੌਣ ਹੈ? ਸਿੱਖਾਂ ਨੇ ਜਿੰਨਾ ਇਨਜਸਟਿਸ ਕੌਡੇ ਨਾਲ ਕੀਤਾ ਉਹਨਾਂ ਕਿਸੇ ਨਾਲ ਨਹੀਂ ਕੀਤਾ। ਉਹਦੇ ਦੰਦ ਬਾਹਰ ਨੂੰ ਕੱਢ ਦਿੱਤੇ, ਲਿਖ ਦਿੱਤਾ ਕੌਡਾ ਰਾਕਸ਼। ਪਰ ਕੌਡਾ ਕੌਣ ਸੀ, ਕਿਉਂਕਿ ਮੈਂ ਇਸ ਵਿਸ਼ੇ ਤੇ ਕੰਮ ਕਰ ਰਿਹਾ, ਬਹੁਤ ਜਲਦੀ ਜਿਹੜਾ ਹੈ ਅਬਰਾਏ ਸਾਹਿਬ ਇਹਨੂੰ ਸਾਰਾ ਜਿਹੜਾ ਪਬਲਿਸ਼ ਕਰਨਗੇ। ਉਹ ਕੀ ਹੈ ਕਿ ਬਾਬੇ ਨਾਨਕ, ਬਾਬਾ ਨਾਨਕ ਕਿੰਨਾ ਦਾ ਪੀਰ, ਕਿਉਂਕਿ ਉਹ ਲੋਕ ਨੇ ਜਿਹਨਾਂ ਦਾ ਬਾਬਾ ਨਾਨਕ ਪੀਰ ਹੈ। ਦੇਨ ਉਹਨਾਂ ਤੇ ਵੀ ਬਹੁਤਾ ਸਿੱਖੀਜ਼ਮ ਬਾਰੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ, ਪਰ ਉਹਨਾਂ ਦਾ ਪੀਰ ਬਾਬਾ ਨਾਨਕ ਹੈ। ਅਤੇ ਉਹ ਬਾਬਾ ਪੀਰ ਬਣਾਇਆ ਕਿਹਨੇ? ਬਾਬੇ ਕੌਡੇ ਦੇ ਮਾਰਫਤ। ਤੇ ਕੌਡਾ ਕੌਣ ਸੀ? ਕੌਡੇ ਦੀ ਮਾਤਾ ਜਿਹੜੀ ਸੀ, ਸ਼ੀ ਬਿਲੋਂਗ ਟੂ ਹਾਇਰ ਕਲਾਸ ਐਂਡ ਫਾਦਰ ਬਿਲੋਂਗ ਟੂ ਲੋਅਰ ਕਲਾਸ, ਐਂਡ ਅਕੋਰਡਿੰਗ ਟੂ ਸਨਾਤਨ ਧਰਮ, ਉਸ ਵੇਲੇ ਦੀ ਜਿਹੜੀ ਧਾਰਮਿਕ ਪਰੰਪਰਾ ਸੀ ਜਿਹਨੂੰ ਬਾਬਾ ਕਹਿ ਰਿਹਾ ਹੈ ਕਿ ਧਰਮ ਖੰਭ ਲਾ ਕੇ ਉੱਠ ਗਿਆ ਹੈ, ਉਸਦੀ ਇਹ ਡੈਕਲਾਰੇਸ਼ਨ ਸੀ ਕਿ ਜੇਕਰ ਹਾਇਰ ਵਰਨ ਦੀ ਲੜਕੀ ਲੋਅਰ ਵਰਨ ਵਿੱਚ ਵਿਆਹ ਕਰਾਏਗੀ ਤੇ ਉਸ ਤੋਂ ਪੈਦਾ ਹੋਣ ਵਾਲਾ ਬੱਚਾ ਚੰਡਾਲ ਹੋਏਗਾ, ਸ਼ੂਦਰ ਵੀ ਨਹੀਂ। ਸ਼ੂਦਰ ਹੈ ਤਾਂ ਰਾਈਟ, ਸ਼ੂਦਰ ਨੂੰ ਰਾਈਟ ਹੈ ਕਿ ਸੁਸਾਇਟੀ ਚੱਲ ਸਕੇ, ਪਰ ਚੰਡਾਲ ਨੂੰ ਕੋਈ ਰਾਈਟ ਨਹੀਂ ਹੈ ਕਿ ਉਹ ਸੁਸਾਇਟੀ ਚੱਲ ਸਕੇ। ਤੇ ਕੌਡਾ ਬਾਗੀ ਹੋ ਗਿਆ, ਬਾਗੀ ਉਸੇ ਤਰ੍ਹਾਂ ਜਿਵੇਂ ਤੁਸੀਂ ਫਿਲਮਾਂ ਵੇਖਦੇ ਜੋ ਚੰਬਲ ਦਾ ਡਾਕੂ, ਕੌਡਾ ਡਾਕੂ ਹੋ ਗਿਆ, ਕੌਡਾ ਜੰਗਲ ਚ ਹੋ ਗਿਆ। ਤੇ ਫਿਰ ਕੌਡਾ ਕਰਦਾ ਕੀ ਹੈ ਕਿ ਜਦੋਂ ਵੀ ਕੋਈ ਅਲੀਟ ਮਿਲਦਾ ਹੈ ਤੇ ਅਲੀਟ ਨੂੰ ਪਨਿਸ਼ ਕਰਦਾ ਹੈ, ਕਿਉਂਕਿ ਉਹਦੇ ਅੰਦਰ ਪੇਨ ਪਈ ਹੈ, ਉਹਦੇ ਅੰਦਰ ਦਰਦ ਪਿਆ ਹੈ, ਤੇ ਉਸ ਦਰਦ ਦਾ ਉਹ ਇੱਕੋ ਹੱਲ ਲੱਭ ਰਿਹਾ ਹੈ ਕਿ ਕੋਈ ਵੀ ਅਲੀਟ ਮਿਲਿਆ ਉਹਦੀ ਕਿਲਿੰਗ ਹੋਏਗੀ। ਤੇ ਤੁਸੀਂ ਦੂਸਰਾ ਇਨਜਸਟਿਸ ਕੀਤਾ ਮਰਦਾਨੇ ਬਾਬੇ ਦੇ ਨਾਲ, ਮਰਦਾਨੇ ਨੂੰ ਤੁਸੀਂ ਮਸਕਰਾ ਬਣਾ ਦਿੱਤਾ,
ਕੀਰਤਨ ਦਰਬਾਰ ਹੋਵੇ, ਕਥਾ ਹੋਵੇ, ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਜੋ ਬਾਬੇ ਮਰਦਾਨੇ ਬਾਰੇ ਕਿ ਨਾਲ ਦੀ ਨਾਲ ਅਸੀਂ ਹੱਸਣਾ ਸ਼ੁਰੂ ਕਰ ਦੇਣੀ, ਦੰਦੀਆਂ ਕੱਢਣੀਆਂ ਸ਼ੁਰੂ ਕਰ ਦੇਣੀਆਂ, ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ, ਪਰ ਮਰਦਾਨੇ ਵਰਗੀ ਮੁਹੱਬਤ ਤੇ ਗੁਰੂ ਨਾਨਕ ਵਰਗਾ ਮਹਿਬੂਬ ਸੰਸਾਰ ਦੇ ਵਿੱਚ ਕਦੀ ਪੈਦਾ ਹੀ ਨਹੀਂ ਹੋਇਆ। ਭਾਈ ਗੁਰਦਾਸ ਬਹੁਤ ਖੂਬਸੂਰਤ ਲਿਖਦੇ ਨੇ, ਅਸੀਂ ਉਹਦੀ ਵੀ ਇੰਟਰਪ੍ਰੀਟੇਸ਼ਨ ਗਲਤ ਕਰਦੀ। ਉਹ ਕਹਿੰਦਾ ਆਓ ਵੇਖੋ ਮੈਨੂੰ ਦੋ ਰੱਬ ਦੀਆਂ ਮੂਰਤਾਂ ਨਜ਼ਰ ਆ ਰਹੀਆਂ ਨੇ, ਕਿਹੜੀਆਂ? ਇੱਕ ਬਾਬਾ ਅਕਾਲ ਰੂਪ ਤੇ ਦੂਜੀ ਰੱਬ ਦੀ ਮੂਰਤੀ, ਦੂਜਾ ਰਬਾਬੀ ਮਰਦਾਨਾ। ਦੋ ਰੱਬ ਦੀਆਂ ਮੂਰਤਾਂ ਤੁਰੀਆਂ ਆ ਰਹੀਆਂ ਨੇ, ਇੱਕ ਬਾਬਾ ਹੈ ਅਤੇ ਦੂਜਾ ਮਰਦਾਨਾ ਹੈ। ਮਰਦਾਨੇ ਨੂੰ ਤੁਸੀਂ ਕੀ ਕਰਤਾ ਕਿ ਕੌਡੇ ਨੇ ਕੜਾਹੀ ਜਿਤਾਉਣ ਲੱਗਾ ਸੀ ਤੇ ਬਾਬਾ ਨਾਨਕ ਆ ਗਿਆ? ਇਹ ਟੋਟਲੀ ਗਲਤ ਹੈ, ਟਰੂਥ ਦੇ ਨੇੜੇ ਵੀ ਨਹੀਂ ਹੈ। ਬਾਬਾ ਨਾਨਕ ਸੱਚਾ ਪਾਤਸ਼ਾਹ ਹਜ਼ੂਰ ਜਦੋਂ ਮੱਧ ਪ੍ਰਦੇਸ਼ ਵਿੱਚ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਪਤਾ ਲੱਗਦਾ ਹੈ, ਲੋਕ ਰੋਕਦੇ ਨੇ ਕਿ ਇਹ ਪੀਰ ਉਧਰ ਨਾ ਜਾਈ, ਕੌਡਾ ਸਿਰ ਵੱਟ ਲੈਂਦਾ ਹੈ। ਪਰ ਬਾਬਾ ਨਾਨਕ ਤੇ ਆਇਆ ਹੀ ਕੌਡੇ ਕੋਲ ਸੀ। ਦੋਸਤੋ, ਦੋ ਘਟਨਾਵਾਂ ਬਹੁਤ ਖੂਬਸੂਰਤ ਨੇ ਸਿੱਖ ਹਿਸਟਰੀ ਦੇ ਵਿੱਚ, ਜਿਨ੍ਹਾਂ ਵੱਲ ਜਿਹਨਾਂ ਦਾ ਇੱਕੋ ਹੀ ਇਮਾਰਤ ਹੈ। ਉਹ ਇੱਕ ਇਹ ਹੈ, ਇੱਕ ਨੰਦੇੜ ਵਿੱਚ ਵਾਪਰਦੀ ਹੈ। ਇੱਥੇ ਕੀ ਹੁੰਦਾ ਹੈ ਕਿ ਬਾਬੇ ਨੂੰ ਰੋਕਿਆ ਜਾਂਦਾ ਹੈ, ਪਰ ਗੁਰੂ ਨਾਨਕ ਪਾਤਸ਼ਾਹ ਨੋਇੰਗ ਲਈ ਗੋਇੰਗ ਦਿਆ, ਉਹ ਜਾਂਦੇ ਨੇ, ਕੌਡਾ ਮਿਲਦਾ ਹੈ, ਕੌਡਾ ਬਾਬੇ ਦੀਆਂ ਅੱਖਾਂ ਵਿੱਚ ਅੱਖਾਂ ਪਾਉਂਦਾ ਹੈ ਤੇ ਇੱਕ ਸ਼ਬਦ ਉਚਰਦਾ ਹੈ ਸਤਨਾਮ ਜੀ। ਕੌਡਾ ਕਹਿੰਦਾ ਹੈ, ਓਏ ਤੂੰ ਬੰਦਾ ਤੇ ਨਹੀਂ, ਲੋਕ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮਰ ਜਾਂਦੇ ਨੇ, ਮੈਂ ਤੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮਰ ਗਿਆ ਹਾਂ, ਅੱਜ ਤੋਂ ਬਾਅਦ ਮੈਂ ਤੇਰਾ ਬੰਦਾ। ਇਹ ਮਤਲਬ ਯਾਰ, ਇਹ ਹੈ ਬਾਬੇ ਨਾਨਕ ਨੂੰ ਦੱਸਣਾ ਕਿ ਬਾਬਾ ਨਾਨਕ ਕਿਹੋ ਜਿਹੀ ਮੁਹੱਬਤ ਦਾ ਪੈਰੋਕਾਰ ਸੀ। ਤੇ ਫਿਰ ਕੌਡੇ ਨੇ ਕੀ ਕੀਤਾ, ਕੁੱਲ ਜ਼ਿੰਦਗੀ, ਕੁੱਲ ਜ਼ਿੰਦਗੀ ਬਾਬੇ ਨਾਨਕ ਦੇ ਬੱਚੇ ਵਾਂਗੂ, ਨਾਦੀ ਪੁੱਤਰ ਵਾਂਗੂ ਨਿਭਾਈ। ਤੇ ਮੈਂ ਉਹਨਾਂ ਥਾਵਾਂ ਤੇ ਜਾ ਰਿਹਾ, ਜੰਗਲਾਂ ਮੇਲਿਆਂ ਜਾ ਰਿਹਾ ਜਿੱਥੇ ਬਾਬੇ ਨਾਨਕ ਦੇ ਸ਼ਿਸ਼ ਨੇ ਤੇ ਜਿਨ੍ਹਾਂ ਦਾ ਪੀਰ ਬਾਬਾ ਨਾਨਕ ਹੈ ਤੇ ਜਿਨ੍ਹਾਂ ਨੂੰ ਅਗਵਾਈ ਦਿੱਤੀ ਸੀ ਬਾਬੇ ਕੌਡੇ ਨੇ। ਮੈਂ ਲਾਸਟ ਕਰਨਾਟਕ ਦੇ ਜੰਗਲਾਂ 'ਚ ਗਿਆ, ਮੈਂ ਪਿੱਛੇ ਵੀ ਗੱਲ ਕਰ ਚੁੱਕਾ ਕਿ ਕਰਨਾਟਕ ਦੇ ਜੰਗਲਾਂ ਦੇ ਵਿੱਚ ਗਿਆ ਤੇ ਮੈਂ 12 ਪਿੰਡ ਲੋਕੇਟ ਕੀਤੇ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਪ੍ਰੈਸ ਤੋਂ ਪਲੇਰੇ ਵਿਕਟਰ ਜੀ, ਸੀਨੀਅਰ ਰਿਪੋਰਟਰ ਹਿੰਦੁਸਤਾਨ ਟਾਈਮਸ, ਪ੍ਰਧਾਨ ਪ੍ਰੈਸ ਕਲੱਬ ਐਸ ਐਸ ਨਗਰ, ਉਹਦੇ ਨਾਲ ਭੁਪਿੰਦਰ ਸਿੰਘ ਬੱਬਰ ਜੀ ਦੈਨਿਕ ਸਵੇਰਾ ਦੇ ਸਪੋਕਸਮੈਨ ਤੋਂ, ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਅਤੇ ਬੀਬੀ ਅਮਰ ਅਰਵੀਰ ਕੌਰ ਸੰਧੂ ਜੀ, ਬਿਊਰੋ ਚੀਫ ਪੰਜਾਬ, ਸਵੇਰੇ ਉਹ ਵੀ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਅਤੇ ਮੈਂ ਹੁਣ ਰਿਕੁਐਸਟ ਕਰਦਾ ਵੀ ਸਨਮਾਨ ਚਿੰਨ ਜਿਹੜੇ ਹੈਗੇ ਆ ਉਹ ਸਨਮਾਨਯੋਗ ਸ਼ਖਸੀਅਤਾਂ, ਸੇਠੀ ਸਾਹਿਬ ਨੂੰ ਪਹਿਲਾਂ ਬੇਨਤੀ ਹੈ ਵੀ ਤੁਸੀਂ ਸਰਬਜੀਤ ਆਪਣਾ ਸਰਦਾਰ ਸਰਬਜੀਤ ਸਿੰਘ ਮਾਣਕ ਸਾਹਿਬ ਨੂੰ, ਉਪਰਾਏ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਡੇ ਡਿਪਟੀ ਮੇਅਰ ਸਰਦਾਰ ਮਨਜੀਤ ਸਿੰਘ ਸੇਠੀ ਸਾਹਿਬ ਨੂੰ ਸਨਮਾਨ ਚਿੰਨ ਦੇਣ, ਸ਼ੌਕ ਦੇਣ।
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਬੀਬੀ ਕੁਲਵੰਤ ਕੌਰ ਮੰਦੇਲਾ ਉਹਨਾਂ ਨੂੰ ਵੀ ਰਿਕੁਐਸਟ ਕਰਦਾ ਵੀ ਸਟੇਜ ਤੇ ਆਣ ਤੇ ਆਪਣਾ ਸਨਮਾਨ ਚਿੰਨ ਲੈਣ। ਉਹ ਸਰਦਾਰ ਤੀਰਥ ਸਿੰਘ ਗੁਲਾਟੀ ਇਹਨਾਂ ਨੂੰ ਸਨਮਾਨ ਚਿੰਨ ਦੇਣਗੇ। ਸਮੇਂ ਦੇ ਵਿੱਚ ਹੀ ਸਰਬੱਤ ਮਲੈਟਨਸ ਜੋ ਕਿ ਇਸ ਸਮਾਜ ਨੂੰ ਪੂਰੇ ਹਿੰਦੁਸਤਾਨ 'ਚ ਪੂਰੇ ਵਰਲਡ ਦੇ ਵਿੱਚ ਇੱਕ ਇਨਸਾਨੀਅਤ ਦੀ ਅਤੇ ਸੇਵਾ ਦੀ ਸੋਚ ਲੈ ਕੇ ਚੱਲ ਰਿਹਾ, ਉਹਦੇ ਬਾਰੇ ਦੋ ਚਾਰ ਮਿੰਟ ਆਪਣੇ ਵਿਚਾਰ ਸਾਂਝੇ। ਹਾਂ, ਇਹ ਖੇੜਾ ਸਰ ਅਤੇ ਪ੍ਰਿੰਸੀਪਲ ਮੈਮ ਜੀ ਨੂੰ ਸਨਮਾਨ। ਇਹ ਬਿਊਰੋ 'ਚ ਪੰਜਾਬ ਗਰਦੀ ਸਵੇਰ ਦੇ ਨੇ ਅਤੇ ਬਹੁਤ ਹੀ ਜਾਨਦਾਰ ਇਹ ਇੱਕ ਅਖਬਾਰ ਦੇ ਵਿੱਚ ਆਪਣੀ ਹਾਜ਼ਰੀ ਤਮਾਮ ਪਾਕ ਰੂਹਾਂ ਅੱਲਾ ਵਾਹਿਗੁਰੂ ਜਾਂ ਗੌਰ ਖੁਦਾ ਬੋਲਾਂ। ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਕਿਤਾ ਕਿਤਾ ਨਾ ਬੋਲਾਂ। ਸੋ ਆਪ ਸਭ ਬਹੁਤ ਹੀ ਬੁੱਧੀਜੀਵੀ ਲੋਕ, ਬਹੁਤ ਸਕਾਲਰ ਲੋਕ ਅਤੇ ਆਪਾਂ ਸਾਰੇ ਸਟੂਡੈਂਟ ਵਿਦਿਆਰਥੀ ਇੱਥੇ ਜਿੰਨੇ ਵੀ ਪਹੁੰਚੇ ਹਨ, ਸਭ ਦੇ ਚਰਨਾਂ ਵਿੱਚ ਮੇਰਾ ਸਾਂਝਾ ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਤਹਿ ਦਿਲ ਤੋਂ ਸ਼ੁਕਰ ਗੁਜ਼ਾਰ ਹਾਂ ਸਰਬਾਜ਼ਾ ਭਲਾ ਟਰੱਸਟ, ਪੰਜਾਬੀ ਜਾਗ੍ਰਿਤੀ ਮੰਚ, ਜਿਨ੍ਹਾਂ ਦੇ ਆਸ਼ੀਰਵਾਦ ਨਾਲ, ਜਿਨ੍ਹਾਂ ਦੇ ਸੱਦੇ ਨਾਲ, ਜਿਨ੍ਹਾਂ ਦੇ ਹੁਕਮ ਸਦਕਾ ਪੂਰੇ ਪੰਜਾਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿੰਨੇ ਵੀ ਸਮਾਗਮ ਹੋ ਰਹੇ ਆ ਉਹਨਾਂ ਦੀ ਸਤੁਤੀ ਕਰਨ ਦਾ, ਉਹਨਾਂ ਦਾ ਗੁਣਗਾਨ ਕਰਨ ਦੀ ਮੈਨੂੰ ਸੇਵਾ ਲੱਗੀ ਹੈ, ਮੇਰੀ ਖੁਸ਼ ਨਸੀਬੀ ਹੈ। ਔਰ ਇਸ ਦੇ ਨਾਲ ਨਾਲ ਹੀ ਮੈਂ ਰਤਨ ਕਾਲਜ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ ਜਿਹਨਾਂ ਨੇ ਅੱਜ ਆਪਣੀ ਜਗ੍ਹਾ ਦਿੱਤੀ ਹੈ ਸਾਨੂੰ ਇਹਨਾਂ ਸੋਹਣਾ ਸਮਾਗਮ। ਸ਼ੁਕਰੀਆ ਮਿਹਰਬਾਨੀ। ਸੋ ਇੱਕ ਵਾਰ ਜ਼ੋਰਦਾਰ ਤਾਲੀਆਂ ਆਪਣੇ ਵਾਸਤੇ ਵਜਾ ਦਿਓ। ਧੰਨਵਾਦ। ਮੈਂ ਜਿੰਨਾ ਸ਼ੁਕਰੀਆ ਅਦਾ ਕਰ ਲਾਂ ਉਨਾ ਹੀ ਥੋੜ੍ਹਾ ਆ। ਮੇਰੇ ਬਹੁਤ ਹੀ ਸਤਿਕਾਰ ਸਰਦਾਰ ਸੁਖਰਾਮ ਸਿੰਘ ਮਾਨਕ ਸਾਹਿਬ, ਜਿਹੜੇ ਕਿ ਹਮੇਸ਼ਾ ਆਪਣਾ ਆਸ਼ੀਰਵਾਦ ਮੈਨੂੰ ਦਿੰਦੇ ਨੇ, ਔਰ ਸਰਬਾਜ਼ਾ ਭਲਾ ਟਰੱਸਟ ਦੇ ਮਾਨਯੋਗ ਅਬਰਾਜ ਸਾਹਿਬ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਪੰਜਾਬ ਦੇ ਵਿੱਚ ਇਹ ਜਿਹੜੇ ਸਮਾਗਮ ਦੇ ਪ੍ਰੋਗਰਾਮ ਕਰਨ ਦਾ ਮੌਕਾ ਮਿਲਿਆ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਤੁਸੀਂ
ਅਸੀਂ ਸਾਰੇ ਫੇਸ ਟੂ ਫੇਸ ਹੋ ਰਹੇ ਹਾਂ, ਤੁਹਾਡੇ ਸਾਹਮਣੇ ਬੈਠਣ ਦਾ ਮੌਕਾ ਮਿਲ ਰਿਹਾ ਮੈਨੂੰ। ਭਾਅ ਜੀ ਥੋੜ੍ਹਾ ਸ਼ਾਰਪ ਕਰ ਦਿਓ ਜੀ ਪਲੀਜ਼, ਮੈਂ ਹਲਕਾ ਹਲਕਾ ਜਿਹਾ ਸ਼ਾਰਪ ਕਰ ਦਿਓ। ਸੋ ਇੱਕ ਵਾਰ ਇਸ ਤੋਂ ਪਹਿਲਾਂ ਕਿ ਮੈਂ ਅਸੀਂ ਮਹਿਫਲ ਦਾ ਆਗਾਜ਼ ਕਰਾਂ, ਤਾਲੀਆਂ ਦੇ ਨਾਲ ਇਜਾਜ਼ਤ ਦੇ ਦਿਓ ਮੈਨੂੰ ਤੁਸੀਂ। ਤੁਹਾਡਾ ਧੰਨਵਾਦ, ਬਹੁਤ ਬਹੁਤ। ਪੰਜਾਬ ਦੇ, ਦੁਨੀਆ ਭਰ ਦੇ, ਸਾਹਿਤਕ ਦੁਨੀਆ ਦੇ ਬਹੁਤ ਵੱਡੇ ਸ਼ਾਇਰ ਬਾਬਾ ਫਿਰੋਜ਼ਦੀਨ ਸ਼ਰਫ ਸਾਹਿਬ ਗੁਰੂ ਨਾਨਕ ਪਾਤਸ਼ਾਹ ਬਾਰੇ ਬਹੁਤ ਸੋਹਣਾ ਲਿਖਦੇ ਨੇ, ਉਹਨਾਂ ਦੇ ਕਲਾਮ ਤੋਂ ਅੱਜ ਦੀ ਮਹਿਫਲ ਦੀ ਸ਼ੁਰੂਆਤ ਕਰਾਂਗਾ ਮੈਂ। ਉਸ ਤੋਂ ਪਹਿਲਾਂ ਸਾਹਿਬ ਭਾਈ ਗੁਰਦਾਸ ਜੀ ਨਾਨਕ ਪਾਤਸ਼ਾਹ ਬਾਰੇ ਲਿਖਦੇ ਨੇ ਕਿ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦਿੱਤੀ ਬਾਂਗ ਨਮਾਜ਼ ਕਰ, ਸੁਨ ਸਮਾਨ ਹੋਇਆ ਜਹਾਨਾ। ਸੁਨ ਮੁਨ ਨਗਰੀ ਭਈ ਦੇਖ, ਪੀਰ ਪਿਆ ਹੈਰਾਨਾ। ਵੇਖੇ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਫਿਰ ਕੇ ਦਸਤਗੀਰ, ਕੌਣ ਫਕੀਰ ਕਿਸਕਾ ਘਰਾਨਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕ ਪਹਿਚਾਨਾ। ਤਰਤ ਆਕਾਸ਼ ਚਾਹੋ ਜਿਸ ਜਾਣਾ, ਤਰਤ ਆਕਾਸ਼ ਚਾਹੋ ਜਿਸ ਜਾਣਾ। ਸੋ ਬਾਬਾ ਫਿਰੋਜ਼ ਦੀਨ ਸ਼ਰਫ ਸਾਹਿਬ ਦੇ ਕਲਾਮ ਦੇ ਨਾਲ ਅਸੀਂ ਮੈਂ ਪੂਰੀ ਸ਼ੁਰੂਆਤ ਕਰਨ ਵਾਸਤੇ ਧੰਨਵਾਦ ਸਾਰਿਆਂ। ਮੇਰੀ ਆਵਾਜ਼ ਜਾਂ ਮੇਰੇ ਸ਼ਬਦ ਤੁਹਾਨੂੰ ਸਮਝ ਆ ਰਿਹਾ ਸਾਰਿਆਂ ਨੂੰ ਜੋ ਮੈਂ ਗੱਲ ਕਰ ਰਿਹਾ? ਕਿਉਂਕਿ ਇਸ ਤੋਂ ਪਹਿਲਾਂ ਮੈਂ ਗਾਣਾ ਸਟਾਰਟ ਕਰਾਂ, ਹਾਲ ਛੋਟਾ ਆ, ਤੁਹਾਨੂੰ ਸਮਝ ਲੱਗ ਰਹੀ ਹੈ ਮੇਰੇ ਸ਼ਬਦਾਂ ਦੀ? ਧੰਨਵਾਦ।
ਮੇਰਾ
ਸਾਹਿਬ ਦੇ ਨਾਲ ਜ਼ੋਰਦਾਰ ਤਾਲੀਆਂ ਹੋਣੀ ਚਾਹੀਦੀ ਹੈ।
ਜਿਹਨਾਂ ਨੂੰ ਗੁਰੂ ਸਮਾਨ। ਔਰ ਇਸ ਦੇ ਨਾਲ ਹੀ ਹੁਕਮ ਵੀ ਹੋਇਆ ਕਿ ਇਹ ਮੇਰੀ ਆਖਰੀ ਜਿਹੜੀ ਆ ਪਰਫੋਰਮੈਂਸ ਹੈਗੀ ਆਪ ਸਭ ਦੇ ਸਾਹਮਣੇ। ਤੁਹਾਡਾ ਧੰਨਵਾਦ ਸਾਰਿਆਂ ਦਾ। ਉਮੀਦ ਕਰਦਾ ਕਿ ਤੁਸੀਂ ਇਹਦੇ ਨਾਲ ਨਾਲ, ਕਿਉਂਕਿ ਕਵਾਲੀ ਨੁਮਾ ਹੈ, ਤੁਸੀਂ ਤਾਲੀ ਵਜਾ ਸਕਦੇ ਹੋ ਜੇ ਤੁਹਾਡਾ ਸਾਰਿਆਂ ਦਾ ਸਾਥ ਮਿਲੇਗਾ। ਤਾਂ ਬੜਾ ਆਖਰੀ ਸਾਡੇ 5-7 ਮਿੰਟ ਬਹੁਤ ਚੰਗੇ ਲੰਘਣਗੇ। ਸੋ ਤੁਹਾਡਾ ਧੰਨਵਾਦ।
ਬੋਲ ਸਕਦੀਆਂ ਸਾਰੇ ਵਾਹਿਗੁਰੂ ਵਾਹਿਗੁਰੂ Thank you.
Thank you.
ਕੋਈ ਨਹੀਂ।